ਸਤਿ ਸ਼੍ਰੀ ਅਕਾਲ। ਵਰਡ ਨਿਊਜ਼ ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡੇ ਨਾਲ ਰਮਨ ਬਾਜਵਾ। ਖਬਰਾਂ ਦਾ ਵਿਸਥਾਰ ਕਰਾਂਗੇ, ਪਰ ਸਭ ਤੋਂ ਪਹਿਲਾਂ ਇੱਕ ਨਜ਼ਰ ਹੁਣ ਤੱਕ ਦੀਆਂ ਹੈਡਲਾਈਨਸ ਤੇ। ਅਮਰੀਕਾ ਵਿੱਚ ਗਨ ਕਲਚਰ ਤੇ ਰਾਸ਼ਟਰਪਤੀ ਬਾਈਡਨ ਨੇ ਦਿੱਤਾ ਅਹਿਮ ਬਿਆਨ। ਰਾਸ਼ਟਰਪਤੀ ਬਾਈਡਨ ਵੱਲੋਂ ਗੋਲੀਬਾਰੀ ਦੀ ਘਟਨਾ ਰਾਸ਼ਟਰੀ ਨਮੋਸ਼ੀ ਕਰਾਰ। ਨਿਊਯਾਰਕ ਦੇ ਸ਼ਹਿਰ ਮੈਨਹਟਨ ਵਿੱਚ ਖਾਲਸਾ ਸਾਜਨਾ ਦਿਵਸ ਮੌਕੇ ਕਿਸਾਨਾਂ ਦੇ ਹੱਕ ਵਿੱਚ ਕੱਢੀ ਗਈ ਸ਼ਾਂਤਮਈ ਰੈਲੀ। ਇੰਡੀਆਨਾ ਪੁਲਿਸ ਵਿੱਚ ਹੋਈ ਗੋਲੀਬਾਰੀ ਦੀ ਘਟਨਾ ਵਿੱਚ ਮਾਰੇ ਗਏ 4 ਸਿੱਖਾਂ ਨੂੰ ਦਿੱਤੀ ਸ਼ਰਧਾਂਜਲੀ। ਦੁਨੀਆ ਭਰ ਵਿੱਚ ਕੋਰੋਨਾ ਵਾਇਰਸ ਕਾਰਨ ਜਾਨਾਂ ਗਵਾਉਣ ਵਾਲਿਆਂ ਦਾ ਅੰਕੜਾ 30 ਲੱਖ ਤੋਂ ਹੋਇਆ ਪਾਰ। ਸੰਸਾਰ ਵਿੱਚ ਰੋਜ਼ਾਨਾ 12,000 ਮੌਤਾਂ। ਇਕੱਲੇ ਅਮਰੀਕਾ ਵਿੱਚ 5,60,000 ਮੌਤਾਂ। ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਕਿਹਾ ਕਿ ਅਮਰੀਕਾ ਵਿੱਚ ਗੋਲੀਬਾਰੀ ਦੀਆਂ ਘਟਨਾਵਾਂ ਆਮ ਹੋ ਗਈਆਂ ਨੇ ਤੇ ਹੁਣ ਸਮਾਂ ਆ ਗਿਆ ਹੈ ਕਿ ਗਨ ਕਲਚਰ ਨੂੰ ਮੁਕੰਮਲ ਨੱਥ ਪਾਈ ਜਾਏ। ਆਏ ਦਿਨ ਅਮਰੀਕੀ ਅੰਨ੍ਹੇਵਾਹ ਗੋਲੀਬਾਰੀ ਦੀਆਂ ਘਟਨਾਵਾਂ ਵਿੱਚ ਜਾਨਾਂ ਗਵਾ ਰਹੇ ਨੇ। ਉਹਨਾਂ ਕਿਹਾ ਕਿ ਇਹ ਘਟਨਾਵਾਂ ਜਿੱਥੇ ਸਾਡੇ ਚਰਿੱਤਰ ਨੂੰ ਦਾਗੀ ਕਰਦੀਆਂ ਨੇ, ਉੱਥੇ ਹੀ ਅਮਰੀਕੀਆਂ ਦੀ ਰੂਹ ਨੂੰ ਵੀ ਵਿੰਨ੍ਹਦੀਆਂ ਨੇ। ਹਥਿਆਰਬੰਦ ਹਿੰਸਾ ਅਮਰੀਕਾ ਲਈ ਮਹਾਮਾਰੀ ਬਣਦੀ ਜਾ ਰਹੀ ਹੈ, ਪਰ ਅਸੀਂ ਇਸ ਨੂੰ ਮਨਜ਼ੂਰ ਨਹੀਂ ਕਰਾਂਗੇ। ਅਸੀਂ ਇਸ ਖਿਲਾਫ ਆਉਣ ਵਾਲੇ ਸਮੇਂ ਵਿੱਚ ਵੱਡੀ ਕਾਰਵਾਈ ਕਰਾਂਗੇ। ਅਮਰੀਕਾ ਦੇ ਇੰਡੀਆਨਾ ਪੁਲਿਸ ਵਿੱਚ ਫੈਡੈਕਸ ਗਰਾਊਂਡ ਵਿੱਚ ਹੋਈ ਗੋਲੀਬਾਰੀ ਵਿੱਚ 8 ਲੋਕਾਂ ਦੀ ਮੌਤ ਹੋ ਗਈ। ਇਸ ਵਿੱਚ 4 ਸਿੱਖ ਵੀ ਸ਼ਾਮਿਲ ਸਨ। ਇਸ ਘਟਨਾ ਮਗਰੋਂ ਹੁਣ ਇੱਕ ਵਕਾਲਤ ਸਮੂਹ ਨੇ ਇਸ ਮਾਮਲੇ ਵਿੱਚ ਸੰਭਾਵਿਤ ਨਸਲੀ ਨਫ਼ਰਤ ਦੀ ਜਾਂਚ ਕਰਨ ਦੀ ਮੰਗ ਕੀਤੀ ਹੈ। ਇੱਥੇ ਦੱਸ ਦਈਏ ਕਿ ਅਮਰੀਕਾ ਵਿੱਚ ਹੋਈ ਇਸ ਅੰਨ੍ਹੇਵਾਹ ਫਾਇਰਿੰਗ ਵਿੱਚ 4 ਸਿੱਖਾਂ ਸਣੇ 8 ਲੋਕਾਂ ਦੀ ਮੌਤ ਹੋ ਗਈ, ਜਿਨ੍ਹਾਂ ਵਿੱਚ 3 ਔਰਤਾਂ ਵੀ ਸ਼ਾਮਿਲ ਸਨ। ਇਸ ਤੋਂ ਇਲਾਵਾ 5 ਹੋਰ ਲੋਕ ਜ਼ਖਮੀ ਵੀ ਹੋਏ ਹਨ। ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਟਵੀਟ ਕਰਕੇ ਇਸ ਦੁੱਖ ਘਟਨਾ ਤੇ ਸੋਗ ਪ੍ਰਗਟਾਇਆ। ਇਸ ਵਾਰਦਾਤ ਵਿੱਚ ਮਾਰੇ ਗਏ ਵਿਅਕਤੀਆਂ ਨੂੰ ਸ਼ਰਧਾਂਜਲੀ ਦੇਣ ਲਈ ਇੰਡੀਅਨ ਐਪਲੈਸ ਮੈਟਰੋਪੋਲੀਟਨ ਪੁਲਿਸ ਵਿਭਾਗ ਵੱਲੋਂ ਪ੍ਰਾਰਥਨਾ ਵੀ ਕੀਤੀ ਗਈ ਹੈ। ਨਿਊਯਾਰਕ ਦੇ ਸ਼ਹਿਰ ਮੈਨਹਟਨ ਵਿੱਚ ਇਸ ਵਾਰ ਖਾਲਸਾ ਸਾਜਨਾ ਦਿਵਸ ਮੌਕੇ ਕਿਸਾਨਾਂ ਦੇ ਹੱਕ ਵਿੱਚ ਸ਼ਾਂਤਮਈ ਰੈਲੀ ਕੱਢੀ ਗਈ। ਇਸ ਰੈਲੀ ਵਿੱਚ ਸ਼ਾਮਿਲ ਵੱਡੀ ਗਿਣਤੀ ਵਿੱਚ ਸਥਾਨਕ ਭਾਈਚਾਰੇ ਦੇ ਨਾਲ ਸਾਂਸਦਾਂ ਨੇ ਹਾਜ਼ਰੀ ਭਰੀ ਤੇ ਕਿਸਾਨਾਂ ਦੀ ਹਮਾਇਤ ਕੀਤੀ। ਪੇਸ਼ ਹੈ ਨਿਊਯਾਰਕ ਤੋਂ ਮਨੀਸ਼ ਬਿਆਲਾ ਦੀ ਵਿਸ਼ੇਸ਼ ਰਿਪੋਰਟ। ਹਰ ਸਾਲ ਵਿਸਾਖੀ ਮੌਕੇ ਖਾਲਸਾ ਸਾਜਨਾ ਦਿਵਸ ਬੇहद ਉਤਸ਼ਾਹ ਤੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਵਿਸਾਖੀ ਦਾ ਦਿਹਾੜਾ ਜਿੱਥੇ ਕਿਸਾਨੀ ਨਾਲ ਸੰਬੰਧਿਤ ਹੈ, ਪਰ ਇਸ ਵਾਰ ਭਾਰਤ ਵਿੱਚ ਖੇਤੀ ਕਾਨੂੰਨਾਂ ਨੂੰ ਲੈ ਕੇ ਕਿਸਾਨੀ ਸੰਕਟ ਦੀ ਘੜੀ ਵਿੱਚ ਹੈ। ਕਿਸਾਨਾਂ ਦਾ ਭਵਿੱਖ ਬਚਾਉਣ ਲਈ ਪਿਛਲੇ ਕਰੀਬ 6 ਮਹੀਨਿਆਂ ਤੋਂ ਕਿਸਾਨ ਦਿੱਲੀ ਦੇ ਬਾਰਡਰਾਂ ਤੇ ਡਟੇ ਹੋਏ ਨੇ ਤੇ ਹੁਣ ਤੱਕ ਖੇਤੀ ਕਾਨੂੰਨਾਂ ਖਿਲਾਫ ਕਿਸਾਨਾਂ ਦਾ ਅੰਦੋਲਨ ਲਗਾਤਾਰ ਜਾਰੀ ਹੈ। ਅਮਰੀਕਾ ਦੀ ਧਰਤੀ ਵਿਖੇ ਜਿੱਥੇ ਕਿਸਾਨਾਂ ਦੇ ਹੱਕ ਵਿੱਚ ਹੁਣ ਤੱਕ ਕਈ ਰੈਲੀਆਂ ਕੱਢੀਆਂ ਜਾ ਚੁੱਕੀਆਂ ਨੇ, ਉੱਥੇ ਹੀ ਅਮਰੀਕਾ ਦੇ ਨਿਊਯਾਰਕ ਦੇ ਸ਼ਹਿਰ ਮੈਨਹਟਨ ਵਿੱਚ ਇਸ ਵਾਰ ਖਾਲਸਾ ਸਾਜਨਾ ਦਿਵਸ ਮੌਕੇ ਕਿਸਾਨਾਂ ਦੇ ਹੱਕ ਵਿੱਚ ਸ਼ਾਂਤਮਈ ਰੈਲੀ ਕੱਢੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਅਮਰੀਕਾ ਵਿੱਚ ਵਸਦੇ ਕਿਸਾਨ ਸਮਰਥਕਾਂ, ਸਿੱਖ ਭਾਈਚਾਰੇ ਦੇ ਲੋਕਾਂ, ਬੱਚਿਆਂ, ਨੌਜਵਾਨ, ਬਜ਼ੁਰਗਾਂ ਤੇ ਬੀਬੀਆਂ ਨੇ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ। ਰੈਲੀ ਨੂੰ ਵੱਖ-ਵੱਖ ਸਿੱਖ ਜਥੇਬੰਦੀਆਂ, ਗੁਰਦੁਆਰਾ ਸਾਹਿਬ ਕਮੇਟੀਆਂ ਅਤੇ ਸਮਾਜ ਸੇਵੀ ਸੰਸਥਾਵਾਂ ਵੱਲੋਂ ਭਰਵਾਂ ਸਹਿਯੋਗ ਦਿੱਤਾ ਗਿਆ। ਇਸ ਮੌਕੇ ਲੋਕਾਂ ਨੇ ਹੱਥਾਂ ਵਿੱਚ ਕਿਸਾਨਾਂ ਦੇ ਸਮਰਥਨ ਵਿੱਚ ਵੱਖ-ਵੱਖ ਬੈਨਰ ਫੜ ਕੇ ਇਸ ਰੈਲੀ ਨੂੰ ਕਾਮਯਾਬ ਬਣਾਇਆ। ਜ਼ਿਕਰ ਖਾਸ ਹੈ ਕਿ ਇਸ ਰੈਲੀ ਵਿੱਚ ਨਿਊਯਾਰਕ ਦੀ ਸੰਗਤ ਦੇ ਨਾਲ ਸਾਂਸਦ ਤੇ ਕਾਂਗਰਸਮੈਨਾਂ ਵੱਲੋਂ ਭਰਵਾਂ ਸਮਰਥਨ ਦੇਖਣ ਨੂੰ ਮਿਲਿਆ। ਰੈਲੀ ਵਿੱਚ ਸ਼ਾਮਿਲ ਵੱਖ-ਵੱਖ ਆਗੂਆਂ ਨੇ ਭਾਰਤ ਸਰਕਾਰ ਤੋਂ ਕਿਸਾਨੀ ਤੇ ਢਾਏ ਜਾ ਰਹੇ ਤਸ਼ੱਦਦ ਖਤਮ ਕੀਤੇ ਜਾਣ ਤੇ ਕਿਸਾਨਾਂ ਨੂੰ ਇਨ੍ਹਾਂ ਕਾਨੂੰਨਾਂ ਤੋਂ ਰਾਹਤ ਦਿੱਤੇ ਜਾਣ ਦੀ ਮੰਗ ਕੀਤੀ। ਇੱਥੇ ਦੱਸ ਦਈਏ ਕਿ ਕੋਵਿਡ-19 ਦੇ ਮਾਹੌਲ ਵਿੱਚ ਇਹ ਹੁਣ ਤੱਕ ਦੀ ਸਭ ਤੋਂ ਵੱਡੀ ਰੈਲੀ ਸਾਬਿਤ ਹੋਈ ਹੈ ਤੇ ਇਸ ਰੈਲੀ ਰਾਹੀਂ ਇੱਕ ਸਿੰਬੋਲਿਕ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਗਈ। ਪਿਛਲੇ ਸਾਲਾਂ ਦੇ ਵਿੱਚ ਜਿਹੜੀ ਪਰੇਡ ਹੁੰਦੀ ਸੀ ਉਹ ਵਿਸਾਖੀ ਦੀ ਖੁਸ਼ੀ ਦੇ ਵਿੱਚ ਕੀਤੀ ਜਾਂਦੀ ਸੀ, ਪਰ ਇਸ ਵਾਰ ਕਿਸਾਨਾਂ ਦੇ ਦਰਦ ਨੂੰ ਜਿਹੜਾ ਹੈ ਉਹ ਮੁੱਖ ਰੱਖਿਆ ਗਿਆ ਹੈ, ਕਿਉਂਕਿ ਕਿਸਾਨਾਂ ਦਾ ਦਰਦ ਜਿਹੜਾ ਹੈ ਉਸ ਦੇ ਕਰਕੇ ਜਿਹੜੇ ਕਿਸਾਨ ਇਸ ਵੇਲੇ ਦਿੱਲੀ ਦੇ ਦਰਵਾਜ਼ੇ ਦੇ ਉੱਤੇ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ, ਉਸ ਸੰਘਰਸ਼ ਅੱਜ ਇੱਥੇ ਪਰੇਡ ਕੱਢੀ ਜਾ ਰਹੀ ਹੈ ਅਤੇ ਕਿਸਾਨੀ ਦੇ ਸੰਘਰਸ਼ ਦੇ ਨਾਲ ਨਾਲ ਇਸ ਉੱਤੇ ਜਿਹੜਾ ਅਮਰੀਕਾ ਦੇ ਵਿੱਚ ਲਗਾਤਾਰ ਅਤਿਆਚਾਰ ਹੋ ਰਿਹਾ ਉਸ ਨੂੰ ਵੀ ਮੁੱਖ ਰੱਖ ਕੇ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ। ਸੋ ਉਮੀਦ ਹੈ ਕਿ ਇੱਥੋਂ ਇੱਕ ਆਵਾਜ਼ ਜਿਹੜੀ ਬੁਲੰਦ ਕੀਤੀ ਜਾ ਰਹੀ ਹੈ, ਉਸ ਆਵਾਜ਼ ਦੇ ਚਲਦੇ ਇੱਕ ਸੰਦੇਸ਼ ਦਿੱਤਾ ਜਾ ਰਿਹਾ ਕਿ ਕਿਸਾਨੀ ਦੇ ਉੱਤੇ ਜਿਹੜਾ ਤੁਸੀਂ ਤਸ਼ੱਦਦ ਕਰ ਰਹੇ ਹੋ, ਜਿਸ ਤਰੀਕੇ ਨਾਲ ਉਹਨਾਂ ਨੂੰ ਪਰੇਸ਼ਾਨ ਕਰ ਰਹੇ ਹੋ, ਉਸ ਨੂੰ ਨਾ ਹੋਰ ਕਰੋ ਅਤੇ ਕਿਸਾਨਾਂ ਨੂੰ ਰਾਹਤ। ਅੱਜ ਜਿਹੜਾ ਖਾਲਸਾ ਸਾਜਨਾ ਦਿਵਸ ਆ, ਬਿਲਕੁਲ ਤੁਹਾਡੀ ਗੱਲ ਸਹੀ ਆ, ਪਰ ਖਾਲਸਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦਾ। ਪਰ ਅੱਜ ਦਾ ਜਿਹੜਾ ਦਿਨ ਵਾ ਇਹ ਉਹਨਾਂ ਕਿਸਾਨਾਂ ਦੀ ਰੈਲੀ ਨੂੰ, ਉਹਨਾਂ ਕਿਸਾਨਾਂ ਨੂੰ ਸਮਰਪਿਤ ਕੀਤਾ ਜਾਂਦਾ ਜਿਹੜੇ ਕਿ ਲੰਮੇ ਸਮੇਂ ਤੋਂ ਤਕਰੀਬਨ 4 ਮਹੀਨੇ ਤੋਂ ਦਿੱਲੀ ਦੇ ਬਾਰਡਰਾਂ ਦੇ ਉੱਤੇ ਧਰਨਾ ਲਾ ਕੇ ਬੈਠੇ ਨੇ ਤੇ ਇੰਡੀਅਨ ਗਵਰਨਮੈਂਟ ਦੇ ਜਿਹੜਾ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਉਹਨਾਂ ਨੂੰ ਲਾਵਾਂ ਨੂੰ, ਉਹਨਾਂ ਜਿਹੜੇ ਕਾਨੂੰਨ ਬਣਾਏ ਨੇ ਐਗਰੀਕਲਚਰ ਦੇ, ਉਹਨਾਂ ਨੂੰ ਵਾਪਸ ਲੈਣਾ ਚਾਹੀਦਾ ਤਾਂ ਕਿ ਕਿਸਾਨ ਆਪਣੇ ਘਰਾਂ ਨੂੰ ਵਾਪਸ ਪਹੁੰਚਣ।
ਅਸੀਂ ਆਪਣੇ ਜਿੱਦਾਂ ਨਿਊਯਾਰਕ ਜਿਹੜਾ ਵਰਲਡ ਦੀ ਕੈਪੀਟਲ ਵੱਲੋਂ ਜਾਣਿਆ ਜਾਂਦਾ, ਇਹਦੇ ਵਿੱਚ ਤਾਂ ਅੱਜ ਰੋਸ ਪ੍ਰੋਟੈਸਟ ਹੋ ਰਿਹਾ ਕਿ ਉਹਨਾਂ ਵੀਰਾਂ ਨੂੰ, ਭੈਣਾਂ ਨੂੰ, ਜਿਹੜੇ ਬਜ਼ੁਰਗਾਂ ਨੂੰ ਜਿਹੜੇ ਉੱਥੇ ਨੇ, ਉਹਨਾਂ ਨੂੰ ਇਸ ਚੀਜ਼ ਦਾ ਅਹਿਸਾਸ ਮਹਿਸੂਸ ਹੋਵੇ ਕਿ ਅਸੀਂ ਉਹਨਾਂ ਦੀ ਸਪੋਰਟ ਦੇ ਉੱਤੇ ਹਾਂ। ਕਿਉਂਕਿ ਅਗਰ ਜੇ ਪੰਜਾਬ ਦੀ ਕਿਸਾਨੀ ਨਾ ਰਹੀ ਤੇ ਮਜ਼ਦੂਰੀ ਨਹੀਂ ਰਹਿੰਦੀ। ਇਸ ਕਰਕੇ ਕਿਸਾਨ ਤੇ ਮਜ਼ਦੂਰ ਜਿਹੜੇ ਪੰਜਾਬ ਦੇ ਜਾਂ ਆਪਣੇ ਇੰਡੀਆ ਦੇ, ਹਰਿਆਣੇ ਦੇ, ਜਿੱਥੋਂ ਦੇ ਵੀ ਨੇ, ਉਹਨਾਂ ਦੀ ਸਪੋਰਟ ਦੇ ਵਿੱਚ ਜਿਹੜਾ ਅੱਜ ਜਿਹੜਾ ਖਾਲਸਾ ਸਾਜਨਾ ਦੇ ਦਿਵਸ ਤੇ ਜਿਹੜੀ ਆ ਉਹ ਪੀਸਫੁਲ ਰੈਲੀ ਕੱਢੀ ਜਾ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਿਊਯਾਰਕ ਦੀ ਧਰਤੀ ਤੇ ਸਮੁੱਚੀ ਟਰਾਈ ਸਟੇਟ ਦੀ ਸਿੱਖ ਕੌਮ ਤੇ ਦੂਸਰੇ ਸਾਰੇ ਇੰਡੀਅਨ ਫਾਰਮਰਾਂ ਦੇ ਹੱਕ ਵਿੱਚ ਬਹੁਤ ਵੱਡੀ ਰੈਲੀ ਕੱਢ ਰਹੇ ਹਾਂ। ਇੱਥੋਂ ਦੇ ਅਮਰੀਕਨ ਪੋਲੀਟੀਸ਼ੀਅਨ ਉਹ ਵੀ ਸਾਡਾ ਸਾਥ ਦੇ ਰਹੇ ਹਨ। ਜੋ ਇੰਡੀਅਨ ਗਵਰਨਮੈਂਟ ਫਾਰਮਰਾਂ ਦੇ 3 ਕਾਲੇ ਕਾਨੂੰਨ ਲੈ ਕੇ ਆਈ ਹੈ, ਉਹ ਪਹਿਲੇ ਦਿਨ ਤੋਂ ਹੀ ਪੂਰੇ ਵਰਲਡ ਦੇ ਵਿੱਚ ਜਿੱਥੇ ਸਿੱਖ ਕੌਮ ਤੇ ਦੂਸਰੀ ਕੌਮਾਂ ਰਲ ਕੇ ਪ੍ਰੋਟੈਸਟ ਕਰ ਰਹੇ ਹਨ, ਆਪਣੇ ਆਪਣੇ ਅਮਰੀਕਨ ਪੋਲੀਟੀਸ਼ੀਅਨਾਂ ਨੂੰ ਇਹ ਮੈਮੋਰੈਂਡਮ ਦੇ ਰਹੇ ਹਨ, ਕਿਉਂਕਿ ਇਹ ਕਿਸਾਨਾਂ ਦੇ ਹੱਕ 'ਚ ਨਹੀਂ, ਇਹ ਕਿਸਾਨਾਂ ਦੀ ਤਬਾਹੀ ਕਰਨ ਵਾਲੇ ਕਾਨੂੰਨ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨਹੈਟਨ ਦੇ ਵਿੱਚ 17 ਅਪ੍ਰੈਲ 2021 ਨੂੰ ਜੋ ਕਿਸਾਨ ਏਕਤਾ, ਜੋ ਕਿਸਾਨਾਂ ਦੇ ਹੱਕ ਵਿੱਚ ਕਿਸਾਨ ਅੰਦੋਲਨ ਨੂੰ ਸਮਰਪਿਤ ਰੈਲੀ ਕੱਢੀ ਜਾ ਰਹੀ ਆ, ਉਹਦੇ ਵਿੱਚ ਟਰਾਈ ਸਟੇਟ ਦੀਆਂ ਸਮੁੱਚੀਆਂ ਸੰਗਤਾਂ, ਸਮੁੱਚੇ ਗੁਰੂ ਘਰ, ਸਮੁੱਚੀਆਂ ਪੰਥਕ ਜਥੇਬੰਦੀਆਂ ਨੇ ਹਿੱਸਾ ਲਿਆ ਵਾ। 10 ਗੁਰਦੁਆਰਾ ਸਿੱਖ ਸੁਸਾਇਟੀ ਵੱਲੋਂ ਇੱਕ ਥੋੜੇ ਛੋਟੇ ਟਾਈਮ ਦੇ ਸੱਦੇ ਤੇ ਜਿੰਨੀਆਂ ਵੀ ਸੁਸਾਇਟੀਆਂ ਜਥੇਬੰਦੀਆਂ ਇੱਥੇ ਆਈਆਂ ਨੇ, ਉਹਨਾਂ ਦਾ ਸਿੱਖ ਸੁਸਾਇਟੀ ਵੱਲੋਂ ਪੂਰਾ ਧੰਨਵਾਦ ਕੀਤਾ ਜਾਂਦਾ ਵਾ। Hi, I'm Assemblywoman Jennifer Rajkumar. I'm the first Punjabi ever elected in New York State. I'm so happy to be here with all my Punjabi brothers and sisters to support the farmers on the occasion of Vaisakhi. And for the first time ever, April will be Punjabi Awareness Month in the state of New York. I introduced a resolution to make that happen. And this will be Vaisakhi Day. I'm so proud of all of the farmers who have been marching for their rights. We stand with them and their supporters all around the world. Thank you so much. God bless America. ਨਿਊਯਾਰਕ ਤੋਂ ਮਨੀਸ਼ ਬਿਆਲਾ ਦੀ ਰਿਪੋਰਟ, ਚੜ੍ਹਦੀਕਲਾ ਟਾਈਮ ਟੀਵੀ। ਅਮਰੀਕਾ ਵਿੱਚ ਵਸਦੇ ਸਿੱਖ ਭਾਈਚਾਰੇ ਦਾ ਉਥੋਂ ਦੇ ਆਰਥਿਕ ਵਿਕਾਸ ਵਿੱਚ ਅਹਿਮ ਯੋਗਦਾਨ ਹੈ। ਜਦੋਂ ਵੀ ਕੋਈ ਸੰਕਟ ਦੀ ਘੜੀ ਆਈ ਤਾਂ ਲੋਕਾਂ ਦੀ ਮਦਦ ਵਾਸਤੇ ਏਸ਼ੀਅਨ ਭਾਈਚਾਰਾ ਸਭ ਤੋਂ ਅੱਗੇ ਆਇਆ। ਪਰ ਇਸ ਵਕਤ ਅਮਰੀਕਾ ਵਿੱਚ ਵਾਪਰ ਰਹੀਆਂ ਗੋਲੀਬਾਰੀ ਤੇ ਹਿੰਸਕ ਘਟਨਾਵਾਂ ਪੂਰੀ ਦੁਨੀਆ ਵਾਸਤੇ ਚਿੰਤਾ ਦਾ ਵਿਸ਼ਾ ਨੇ। ਉੱਥੇ ਹੀ ਨਸਲੀ ਵਿਤਕਰੇ ਨੂੰ ਲੈ ਕੇ ਏਸ਼ੀਅਨ ਭਾਈਚਾਰੇ ਨੂੰ ਲਗਾਤਾਰ ਨਿਸ਼ਾਨੇ ਤੇ ਲਿਆ ਜਾ ਰਿਹਾ ਹੈ। ਅਮਰੀਕਾ ਦੇ ਇੰਡੀਆਨਾ ਪੁਲਿਸ ਵਿੱਚ ਵਾਪਰੀ ਗੋਲੀਬਾਰੀ ਦੀ ਘਟਨਾ ਵਿੱਚ 8 ਵਿਅਕਤੀਆਂ ਦੀ ਜਾਨ ਚਲੀ ਗਈ। ਇਸ ਘਟਨਾ ਵਿੱਚ 4 ਸਿੱਖ ਲੋਕਾਂ ਨੇ ਵੀ ਆਪਣੀ ਜਾਨ ਗਵਾਈ। ਇਸ ਘਟਨਾ ਨੂੰ ਲੈ ਕੇ ਜਿੱਥੇ ਅਮਰੀਕੀ ਸਰਕਾਰ ਨਮੋਸ਼ੀ ਚੱਲ ਰਹੀ ਹੈ, ਉੱਥੇ ਹੀ ਰਾਸ਼ਟਰਪਤੀ ਜੋ ਬਾਈਡਨ ਵੱਲੋਂ ਗੋਲੀਬਾਰੀ ਦੀ ਘਟਨਾ ਨੂੰ ਰਾਸ਼ਟਰੀ ਨਮੋਸ਼ੀ ਕਰਾ ਦਿੱਤਾ ਗਿਆ ਹੈ। ਉੱਥੇ ਹੀ ਅਮਰੀਕਾ ਵਿੱਚ ਵਸਦਾ ਸਿੱਖ ਭਾਈਚਾਰਾ ਹੁਣ ਅੱਗੇ ਆਇਆ ਤੇ ਇਕਜੁੱਟਤਾ ਦਾ ਸੰਦੇਸ਼ ਦਿੱਤਾ ਗਿਆ। ਇਸ ਮੌਕੇ ਸਿੱਖ ਭਾਈਚਾਰੇ ਨੇ ਇਸ ਘਟਨਾ ਤੇ ਦੁੱਖ ਤੇ ਸੋਗ ਪ੍ਰਗਟ ਕਰਦਿਆਂ ਇਸ ਗੋਲੀਬਾਰੀ ਵਿੱਚ ਮਾਰੇ ਗਏ ਸਿੱਖ ਲੋਕਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਊਯਾਰਕ ਸਟੇਟ ਦੇ ਵਿੱਚ ਅਸੀਂ ਖੜੇ ਹਾਂ। ਜਿਵੇਂ ਕਿ ਆਪ ਜੀ ਨੂੰ ਸਾਰਿਆਂ ਨੂੰ ਪਤਾ ਕਿ ਇੰਡੀਆਨਾ ਦੇ ਵਿੱਚ ਸਾਡੇ ਸਿੱਖ ਭੈਣ ਭਰਾਵਾਂ ਤੇ ਹਮਲੇ ਹੋਏ ਆ ਔਰ ਸਾਡੇ ਜਿਹੜੇ ਆ 4 ਸਿੱਖ ਜਿਹੜੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਸਾਡੇ ਕੁਝ ਭੈਣਾਂ ਦੇ ਔਰ ਭਰਾ, ਸਾਡੇ ਬਜ਼ੁਰਗ, ਉਹਨਾਂ ਦੀਆਂ ਡੈਥ ਹੋਈਆਂ ਆ ਔਰ ਅਸੀਂ ਉਹਨਾਂ ਪਰਿਵਾਰਾਂ ਦੇ ਨਾਲ ਅਸੀਂ ਦਿਲੋਂ ਹਮਦਰਦੀ ਕਰਦੇ ਹਾਂ ਔਰ ਫੁੱਲੀ ਸਪੋਰਟ ਦੇ ਵਿੱਚ ਸਿੱਖ ਜਗਤ ਪੂਰਾ ਅਸੀਂ ਖੜਾ ਆ ਉਹਨਾਂ ਦੀ ਸਪੋਰਟ ਦੇ ਵਿੱਚ। ਔਰ ਨਾਲ ਦੀ ਨਾਲ ਜਿਹੜੇ ਇਹ ਇੰਡੀਆਨਾ ਦੇ ਵਿੱਚ ਹੋਇਆ, ਜਿਹੜੀ ਇੰਡੀਆਨਾ ਸਰਕਾਰ ਆ, ਅਮਰੀਕਨ ਗਵਰਨਮੈਂਟ ਆ, ਪੂਰੀ ਇਨਵੈਸਟੀਗੇਟ ਕਰ ਰਹੀ ਆ ਔਰ ਅਸੀਂ ਉਮੀਦ ਵੀ ਕਰਦੇ ਹਾਂ ਜੋ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਆ, ਸਿੱਖਾਂ ਦੀ ਪ੍ਰੋਟੈਕਸ਼ਨ ਦੀ ਗੱਲ ਹੋਵੇ ਔਰ ਅੱਗੇ ਤੋਂ ਇਸ ਦੀਆਂ ਘਟਨਾਵਾਂ ਨਾ ਵਾਪਰਨ। ਪਰ ਲਹੂ ਦਾ ਰੰਗ ਜਿਹੜਾ ਆ ਉਹ ਅਮਰੀਕਾ ਦਾ ਕੋਈ ਵੀ ਇਨਸਾਨ ਹੋਵੇ, ਲਹੂ ਦਾ ਰੰਗ ਲਾ ਲਿਆ। ਅਸੀਂ ਸਾਰੇ ਇੱਕ ਆ ਔਰ ਅਮਰੀਕਾ ਦੀ ਵਾਸਤੇ ਅਸੀਂ ਹਮੇਸ਼ਾ ਜਿਹੜੀ ਆ ਸਿੱਖ ਕਮਿਊਨਿਟੀ ਨੇ ਗਰੋ ਅਪ ਵਾਸਤੇ ਬਹੁਤ ਜ਼ਿਆਦਾ ਜਿਹੜੀ ਆ ਸਪੋਰਟ ਅਮਰੀਕਨ ਜਿਹੜੇ ਸਿਸਟਮ ਨੂੰ ਕਰ ਰਹੀ ਆ, ਗਵਰਨਮੈਂਟ ਨੂੰ। ਔਰ ਅਸੀਂ ਉਮੀਦ ਵੀ ਕਰਦੇ ਆ ਸਿੱਖਾਂ ਦੀ ਪ੍ਰੋਟੈਕਸ਼ਨ ਜਿਹੜੀ ਆ ਉਹ ਪਹਿਲਾਂ ਨਾਲੋਂ ਵੀ ਹੋਰ ਬਿਹਤਰ ਹੋਏਗੀ। ਤੇ ਗੱਲ ਕਰੀਏ ਕੈਨੇਡਾ ਦੀ, ਤਾਂ ਕੈਨੇਡਾ ਦੇ ਸੂਬੇ ਓਨਟਾਰੀਓ ਦੇ ਸ਼ਹਿਰ ਬੈਰੀ ਵਿੱਚ ਤਾਲਾਬੰਦੀ ਦੇ ਖਿਲਾਫ ਵੱਡਾ ਮੁਜ਼ਾਹਰਾ ਹੋਇਆ, ਜਿਸ ਵਿੱਚ 500 ਤੋਂ ਵੱਧ ਲੋਕ ਤਾਲਾਬੰਦੀ ਖਿਲਾਫ ਇਕੱਠੇ ਹੋਏ। ਬੈਰੀ ਡਾਊਨਟਾਊਨ ਦੇ ਮੈਰੀਡੀਅਨ ਪਲੇਸ ਵਿੱਚ ਵੱਡੀ ਪੱਧਰ ਤੇ ਲੋਕ ਪੀਪਲ ਪਾਰਟੀ ਆਫ ਕੈਨੇਡਾ ਦੇ ਆਗੂ ਮੈਕਸਿਮਮ ਬੇਰਨੀਆਰ ਨੂੰ ਸੁਣਨ ਆਏ ਸਨ, ਜਿਨ੍ਹਾਂ ਨੇ ਇਸ ਮੁਜ਼ਾਹਰੇ ਦੀ ਵਕਾਲਤ ਕੀਤੀ ਹੈ। ਇਸ ਮੁਜ਼ਾਹਰੇ ਦੌਰਾਨ ਵੱਡੀ ਗਿਣਤੀ ਵਿੱਚ ਲੋਕਾਂ ਨੇ ਮਾਸਕ ਨਹੀਂ ਪਹਿਨੇ ਸਨ। ਪੁਲਿਸ ਵੱਲੋਂ ਇਸ ਮੁਜ਼ਾਹਰੇ ਦੌਰਾਨ 8 ਲੋਕਾਂ ਨੂੰ ਟਿਕਟਾਂ ਦਿੱਤੀਆਂ ਗਈਆਂ।
ਵੈਰੀ ਵਿੱਚ ਇਹੋ ਜਿਹੇ ਤਾਲਾਬੰਦੀ ਵਿਰੋਧੀ ਮੁਜ਼ਾਹਰੇ ਪਿਛਲੇ 1 ਮਹੀਨੇ ਤੋਂ ਚੱਲ ਰਹੇ ਹਨ। ਤੇ ਗੱਲ ਕਰੀਏ ਕੋਵਿਡ-19 ਦੇ ਵੱਧਦੇ ਪ੍ਰਸਾਰ ਦੀ ਤਾਂ ਦੁਨੀਆ ਭਰ ਵਿੱਚ ਕੋਰੋਨਾ ਵਾਇਰਸ ਕਾਰਨ ਜਾਨ ਗਵਾਉਣ ਵਾਲਿਆਂ ਦਾ ਅੰਕੜਾ ਸ਼ਨੀਵਾਰ ਨੂੰ 30 ਲੱਖ ਪਾਰ ਕਰ ਗਿਆ ਹੈ। ਇਹ ਅੰਕੜਾ ਕੀਵ, ਕਾਰਕਾਸ ਅਤੇ ਲਿਸਬਨ ਜਿਹੇ ਸ਼ਹਿਰਾਂ ਦੀ ਕੁੱਲ ਆਬਾਦੀ ਦੇ ਬਰਾਬਰ ਹੈ। ਦੁਨੀਆ ਵਿੱਚ ਰੋਜ਼ਾਨਾ ਔਸਤਨ 12,000 ਮੌਤਾਂ ਹੋ ਰਹੀਆਂ ਨੇ ਅਤੇ 7,000 ਤੋਂ ਵੱਧ ਨਵੇਂ ਮਾਮਲੇ ਸਾਹਮਣੇ ਆ ਰਹੇ ਨੇ। ਕੋਰੋਨਾ ਵਾਇਰਸ ਕਾਰਨ ਪੂਰੀ ਦੁਨੀਆ ਵਿੱਚ ਮਰਨ ਵਾਲਿਆਂ ਦੀ ਗਿਣਤੀ 30 ਲੱਖ ਤੋਂ ਪਾਰ ਹੋ ਚੁੱਕੀ ਹੈ। ਭਾਰਤ, ਬ੍ਰਾਜ਼ੀਲ ਅਤੇ ਫਰਾਂਸ ਜਿਹੇ ਦੇਸ਼ਾਂ ਵਿੱਚ ਕੋਰੋਨਾ ਵਾਇਰਸ ਦਾ ਸੰਕਟ ਵਧਦਾ ਹੀ ਜਾ ਰਿਹਾ ਹੈ। ਜੌਨ ਹੌਪਕਿੰਸ ਯੂਨੀਵਰਸਿਟੀ ਦੇ ਅੰਕੜੇ ਮੁਤਾਬਕ ਕੋਰੋਨਾ ਨਾਲ ਮਰਨ ਵਾਲਿਆਂ ਦੀ ਗਿਣਤੀ ਯੂਕਰੇਨ, ਵੈਨਜ਼ੂਏਲਾ ਜਾਂ ਮਹਾਨਗਰ ਲਿਸਬਨ, ਪੁਰਤਗਾਲ ਦੀ ਜਨਸੰਖਿਆ ਦੇ ਬਰਾਬਰ ਹੈ। ਦੁਨੀਆ ਭਰ ਵਿੱਚ ਵਾਇਰਸ ਦੀ ਲਾਗ ਨੂੰ ਘਟਾਉਣ ਅਤੇ ਕਾਬੂ ਕਰਨ ਲਈ ਸਾਰੇ ਦੇਸ਼ ਵੱਖ-ਵੱਖ ਤਰੀਕੇ ਲਾਗੂ ਕਰ ਰਹੇ ਨੇ। ਅਮਰੀਕਾ ਅਤੇ ਬ੍ਰਿਟੇਨ ਨੇ ਲੋਕਾਂ ਦੀ ਜਾਨ ਬਚਾਉਣ ਲਈ ਟੀਕਾਕਰਨ ਮੁਹਿੰਮ ਤੇਜ਼ ਕਰ ਦਿੱਤੀ ਹੈ, ਜਦਕਿ ਫਰਾਂਸ ਅਤੇ ਭਾਰਤ ਵਿੱਚ ਵੈਕਸੀਨੇਸ਼ਨ ਪਚਕੀ ਹੋਈ ਹੈ ਅਤੇ ਤਾਲਾਬੰਦੀ ਤੇ ਰੋਕਾਂ ਲਗਾਈਆਂ ਜਾ ਰਹੀਆਂ ਨੇ। ਕੋਰੋਨਾ ਵਾਇਰਸ ਕਾਰਨ ਪੂਰੀ ਦੁਨੀਆ ਵਿੱਚ ਹਰ ਦਿਨ ਔਸਤਨ 12,000 ਮੌਤਾਂ ਹੋ ਰਹੀਆਂ ਨੇ ਅਤੇ 7 ਲੱਖ ਤੋਂ ਵੱਧ ਨਵੇਂ ਮਾਮਲੇ ਸਾਹਮਣੇ ਆ ਰਹੇ ਨੇ। ਇਕੱਲੇ ਅਮਰੀਕਾ ਵਿੱਚ ਹੀ 5,60,000 ਮੌਤਾਂ ਹੋ ਚੁੱਕੀਆਂ ਨੇ। ਵਿਸ਼ਵ ਭਰ ਵਿੱਚ ਕੋਵਿਡ-19 ਨਾਲ ਹੋਈਆਂ ਹਰ 6 ਮੌਤਾਂ ਵਿੱਚੋਂ ਇੱਕ ਅਮਰੀਕਾ ਵਿੱਚ ਹੋਈ ਹੈ। ਇਸ ਤੋਂ ਬਾਅਦ ਬ੍ਰਾਜ਼ੀਲ, ਮੈਕਸੀਕੋ, ਭਾਰਤ ਅਤੇ ਬ੍ਰਿਟੇਨ ਵਿੱਚ ਕੋਰੋਨਾ ਵਾਇਰਸ ਕਾਰਨ ਮੌਤਾਂ ਹੋਈਆਂ ਨੇ। ਅਮਰੀਕਾ ਨੇ ਇਸੇ ਮਹੀਨੇ ਜੌਨਸਨ ਐਂਡ ਜੌਨਸਨ ਦੀ ਕੋਵਿਡ-19 ਵੈਕਸੀਨ ਦੀ ਵਰਤੋਂ ਨੂੰ ਆਰਜ਼ੀ ਤੌਰ ਤੇ ਰੋਕ ਲਗਾਈ ਹੈ, ਕਿਉਂਕਿ ਇਸ ਨਾਲ ਖੂਨ ਜੰਮਣ ਦੀ ਸ਼ਿਕਾਇਤਾਂ ਦੀ ਜਾਂਚ ਕੀਤੀ ਜਾ ਰਹੀ ਹੈ। ਕੁਝ ਯੂਰਪੀ ਦੇਸ਼ਾਂ ਨੇ ਵੀ ਇਸ ਦੀ ਵਰਤੋਂ ਨੂੰ ਰੋਕ ਦਿੱਤਾ ਹੈ। ਖੂਨ ਜੰਮਣ ਦੀਆਂ ਖਬਰਾਂ ਮਗਰੋਂ ਕੁਝ ਦੇਸ਼ਾਂ ਨੇ ਐਸਟਰਾਜੈਨਕਾ ਵੈਕਸੀਨ ਦੀ ਵਰਤੋਂ ਤੇ ਰੋਕ ਲਗਾਈ ਹੈ। ਐਨਡੀਪੀ ਪਾਰਟੀ ਦੇ ਐਮਪੀਪੀ ਗੁਰਰਤਨ ਸਿੰਘ ਨੇ ਦੋਸ਼ ਲਗਾਇਆ ਕਿ ਕੰਜ਼ਰਵੇਟਿਵ ਸਰਕਾਰ ਵੱਲੋਂ ਹਰ ਇੱਕ ਰਿਪੋਰਟ ਨੂੰ ਨਕਾਰਿਆ ਗਿਆ ਹੈ। ਪੇਡ ਸਿਕ ਲੀਵ, ਅਧਿਆਪਕਾਂ ਤੇ ਹਸਪਤਾਲਾਂ ਤੇ ਪਏ ਵਾਧੂ ਭਾਰ ਨੂੰ ਹਮੇਸ਼ਾ ਅੱਖੋਂ ਪਰੋਖੇ ਕੀਤਾ ਗਿਆ, ਜਿਸ ਕਾਰਨ ਸੰਕਟ ਵਧਿਆ। ਸਿਹਤ ਮੰਤਰੀ ਨੇ ਦਾਅਵਾ ਕੀਤਾ ਹੈ ਕਿ ਹੈਲਥ ਕੇਅਰ ਸੈਕਟਰ ਵਿੱਚ ਸਰਕਾਰ ਵੱਲੋਂ ਬਿਲੀਅਨਸ ਡਾਲਰ ਦਾ ਨਿਵੇਸ਼ ਕੀਤਾ ਗਿਆ ਹੈ। There's no other way to say this right now. We are in the middle of a full-blown crisis. We are in the midst of the third wave, and vulnerable people are going to be paying the price for the Conservative government's inaction. More than just inaction, the Conservative government actually ignored critical information, advice, and pleas to act that could have avoided this third wave. They ignored calls to bring in greater support to COVID-19 hotspots. They ignored our hospitals who are warning about this third wave and overcrowding in our hospitals. They ignored experts who are calling for paid sick days. They ignored our teachers who are demanding for safer schools. They even ignored our doctors who are warning about this third wave for weeks and months now. Why? Did the Conservative government, despite all these warnings... We have taken steps every step along the way since this pandemic began, realizing that we would need to enhance our hospitals' capacity. Since this pandemic began, we have brought forward 3,100 new beds, enhanced our ICU capacity by 14%, made significant investments in our hospital, over $15 billion so far, including $1.8 billion in the most recent budget to deal with the extra beds that have been brought on, to deal with the surgeries that, again, we unfortunately have had to delay because of this pandemic. We anticipated, as we saw the numbers rising, and listened to the experts, listened to the doctors, Dr. Williams, Dr. Brown, and the Science Advisory Table, the Public Health Measures Table. We brought in the emergency break shutdown. Response? And then realized we needed to have the stay-at-home order. I'll speak more to the preparations that we've taken as my supplementary speaker. Mississauga ਦੇ ਮੇਅਰ ਬੌਨੀ ਕ੍ਰੋਮਬੀ ਵੱਲੋਂ ਪੀਲ ਰੀਜਨ ਵਿੱਚ ਕੋਵਿਡ-19 ਦੇ ਹਾਲਾਤਾਂ ਨੂੰ ਚਿੰਤਾਜਨਕ ਦੱਸਿਆ ਗਿਆ। ਉਹਨਾਂ ਕਿਹਾ ਕਿ ਮਰੀਜ਼ਾਂ ਦੀ ਗਿਣਤੀ ਇਸ ਹੱਦ ਤੱਕ ਵਧ ਰਹੀ ਹੈ ਤੇ ਹੋਰ ਰੀਜਨਾਂ ਦੇ ਹਸਪਤਾਲਾਂ ਵਿੱਚ ਮਰੀਜ਼ਾਂ ਨੂੰ ਭੇਜਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਪੀਲ ਰੀਜਨ ਵਿੱਚ ਜ਼ਿਆਦਾਤਰ ਅਜਿਹੇ ਵਰਕਰ ਰਹਿੰਦੇ ਨੇ ਜੋ ਕਿ ਦੇਸ਼ ਦੇ ਆਰਥਿਕ ਵਿਕਾਸ ਵਿੱਚ ਯੋਗਦਾਨ ਪਾਉਂਦੇ ਨੇ, ਜਿਸ ਕਾਰਨ ਇਹ ਕੇਸ ਵਧ ਰਹੇ ਨੇ। Prime Minister wanted to touch base with those mayors who are on the ground right now. It's very important to him to hear from us directly how dire the situation is in Peel Region and Toronto, which are really the infernos, the hot spots of COVID right now, largely because of the essential workers that are employed here and the density of the population. And of course, it's spreading through community spread, household transmission, and workplaces as well. So if I can paint a picture for you, we have over 300 positive COVID patients that are hospitalized in our hospitals here in Peel right now. Over 50 of them are in the ICU. We are transferring patients out without their consent to neighboring hospitals in other regions such as London and Niagara and Kingston in Ottawa that have capacity to take additional patients. What we're seeing is younger people coming in with very severe symptoms.
ਫੈਡਰਲ ਸਰਕਾਰ ਦੇ ਅੰਤਰ ਸਰਕਾਰਾਂ ਵਿਭਾਗ ਦੇ ਮੰਤਰੀ ਲਿਬਲਾਨ ਨੇ ਦਾਅਵਾ ਕੀਤਾ ਹੈ ਕਿ ਫੈਡਰਲ ਸਰਕਾਰ ਹਰ ਇੱਕ ਪ੍ਰੋਵਿੰਸ ਦੀ ਮਦਦ ਲਈ ਤਿਆਰ ਹੈ। ਜੋ ਵੀ ਪ੍ਰੋਵਿੰਸ ਅਤੇ ਟੈਰੀਟੋਰੀ ਫੈਡਰਲ ਸਰਕਾਰ ਤੋਂ ਸਹਾਇਤਾ ਮੰਗੇਗੀ ਉਸ ਨੂੰ ਪ੍ਰਵਾਨ ਕਰਕੇ ਸਹਾਇਤਾ ਦਿੱਤੀ ਜਾਏਗੀ। ਉਨ੍ਹਾਂ ਆਖਿਆ ਕਿ ਫੈਡਰਲ ਸਰਕਾਰ ਵੱਲੋਂ ਅਸਿਸਟੈਂਸ ਲਈ ਅੱਗੇ ਵਧਾਏ ਹੱਥ ਨੂੰ ਪ੍ਰੀਮੀਅਰ ਡੈਫੋਰਡ ਨੇ ਨਕਾਰ ਦਿੱਤਾ ਹੈ। Obviously, the Prime Minister said a few moments ago, and we have said from the beginning of the pandemic, that the Government of Canada will always be present to do whatever we can to support provinces and territories as we all go through together these very difficult weeks and months of the past year. So obviously, if the Ontario government has specific requests that the Government of Canada can fulfill, we will move expeditiously to say yes to requests that we get from the Ontario government. With respect to the supply of vaccines, obviously we share the impatience of all Canadians to receive a vaccine as quickly as is possible, and that's why, for example, the good news that the Prime Minister shared around additional Pfizer doses coming sooner than we had expected even a few weeks ago, let alone a few months ago. ਓਨਟਾਰੀਓ ਦੇ ਪ੍ਰੀਮੀਅਰ ਡੈਫੋਰਡ ਨੇ ਪ੍ਰੋਵਿੰਸ ਅੰਦਰ ਸਟੇ ਐਟ ਹੋਮ ਦੇ ਆਰਡਰਸ ਨੂੰ 2 ਹਫ਼ਤਿਆਂ ਲਈ ਹੋਰ ਵਧਾਉਣ ਦਾ ਐਲਾਨ ਕੀਤਾ ਹੈ, ਜਿਸ ਦੀ ਮਿਆਦ ਹੁਣ 6 ਹਫ਼ਤੇ ਹੋਰ ਹੋ ਗਈ ਹੈ। ਇਸ ਦੇ ਨਾਲ ਹੀ ਕਈ ਹੋਰ ਜਨਤਕ ਉਪਾਅ ਵੀ ਲਾਗੂ ਕੀਤੇ ਗਏ ਨੇ। ਨਵੀਆਂ ਪਾਬੰਦੀਆਂ ਦੇ ਤਹਿਤ ਅੰਤਰਰਾਸ਼ਟਰੀ ਸਰਹੱਦਾਂ ਨੂੰ ਸੀਲ ਕਰ ਦਿੱਤਾ ਗਿਆ। I've never shied away from telling you the brutal, honest truth. Never shied away from tough decisions. And today, I'm here to do just that. My friends, we're losing the battle between the variants and vaccines. The pace of our vaccine supply has not kept up with the spread of the new COVID variants. We are on our heels. But if we dig in, remain steadfast, we can turn this around. We're down, but no means are we out. In the last few weeks, you've seen me up here every day. We've been ringing the alarm bells for weeks. We pulled the emergency brake for the entire province. We shut down our schools. Most of the province has been in some form of lockdown since last fall. ਓਨਟਾਰੀਓ ਦੇ ਸਿਹਤ ਮੰਤਰੀ ਕ੍ਰਿਸਟੀਨ ਇਲੀਅਟ ਨੇ ਦੱਸਿਆ ਕਿ ਵਿਸ਼ਵ ਭਰ ਦੀ ਤਰ੍ਹਾਂ ਓਨਟਾਰੀਓ ਵੀ ਕੋਵਿਡ-19 ਮਹਾਮਾਰੀ ਦਾ ਸੰਤਾਪ ਚੱਲ ਰਿਹਾ ਤੇ ਤੀਜੀ ਲਹਿਰ ਦਾ ਸਾਹਮਣਾ ਕਰ ਰਿਹਾ ਹੈ। ਉਨ੍ਹਾਂ ਚਿੰਤਾ ਜ਼ਾਹਿਰ ਕਰਦਿਆਂ ਕਿਹਾ ਕਿ ਇਹ ਤੀਜੀ ਲਹਿਰ ਬਾਕੀਆਂ ਨਾਲੋਂ ਵਧੇਰੇ ਭਿਆਨਕ ਅਤੇ ਚਿੰਤਾਜਨਕ ਸਾਬਿਤ ਹੋਈ ਹੈ, ਜਿਸ ਦੇ ਪ੍ਰਭਾਵ ਪ੍ਰੋਵਿੰਸ ਭਰ ਦੇ ਹਸਪਤਾਲਾਂ ਵਿੱਚ ਵੀ ਵੇਖਣ ਨੂੰ ਮਿਲ ਰਹੇ ਨੇ। Like many provinces across Canada and jurisdictions around the world, Ontario is in the midst of the third wave of COVID-19. And as we've seen, this wave is different. Over the last few weeks, key health indicators have continued to worsen. COVID-19 cases, hospitalizations, and intensive care unit occupancy are at their highest levels since the start of the pandemic. Variant cases, which are transmitted more quickly and easily, continue to rise, putting even more lives at risk. And while we continue to use every resource at our disposal to support our hospitals and maximize health system capacity, our hospitals are being hit harder than ever. In 1 week, the number of COVID-19 hospitalizations has increased by almost 30%, and there are about 150 more patients in our intensive care units, bringing the total to 701 intensive care unit patients with COVID-related critical illnesses. ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਐਲਾਨ ਕੀਤਾ ਹੈ ਕਿ ਫੈਡਰਲ ਸਰਕਾਰ ਵੱਲੋਂ ਫਾਈਜ਼ਰ ਦੇ ਨਾਲ 8 ਮਿਲੀਅਨ ਡੋਜ਼ ਮੁਹੱਈਆ ਕਰਾਉਣ ਦਾ ਸਮਝੌਤਾ ਕੀਤਾ ਗਿਆ ਹੈ। ਟਰੂਡੋ ਨੇ ਕਿਹਾ ਕਿ ਮਈ ਵਿੱਚ 80 ਲੱਖ ਅਤੇ ਜੂਨ ਵਿੱਚ 12 ਮਿਲੀਅਨ ਖੁਰਾਕਾਂ ਹੋਰ ਮੁਹੱਈਆ ਕਰਵਾਈਆਂ ਜਾਣਗੀਆਂ। ਇਸ ਦੌਰਾਨ ਉਹਨਾਂ ਨੇ ਕੈਨੇਡਾ ਵਿੱਚ ਕੋਵਿਡ-19 ਵੈਕਸੀਨ ਦੀ ਅਗਲੀ ਰਣਨੀਤੀ ਬਾਰੇ ਵੀ ਵਿਚਾਰ ਚਰਚਾ ਕੀਤੀ। Canada continues to face an incredibly serious situation with this third wave. Cases are rising rapidly. In many cases, in many places, numbers are higher than they've ever been before, and far too many hospitals are stretched way too thin. In Toronto in particular, numbers are breaking record after record, and ICU hospital beds are filling up. There's no doubt that Canada's largest city is struggling under the weight of this third wave, so we're going to do whatever it takes to help. On vaccination in particular,
Ontario has reached out for more support. I can tell you today that we are standing by to deploy the Canadian Red Cross to help with their mobile vaccination teams. This is about getting doses to people where the situation is most serious. And we'll also continue to help on a whole range of other fronts, too. Discussions are ongoing about extra healthcare providers, and we are ready to step up. We've also already deployed mobile health units that set up more hospital beds in Toronto and Hamilton. For Ontario, we've shipped out more healthcare equipment like oxygen units and drugs to treat COVID-19. We have approved a request to have the Canadian Red Cross deployed in up to 27 long-term care homes as needed. We're supporting safe isolation sites everywhere from Toronto to Peel to Thunder Bay. And we have deployed 300 contact tracers doing thousands of calls a day for Ontario, and lab support, which has already processed over 15,000 samples so far. Yesterday, I spoke with Mayor Crombie of Mississauga, Mayor Tory of Toronto, and Mayor Brown of Brampton. We talked about what's going on in the GTA and what that means for hospitals, schools, and small businesses. We also talked about the fact that this is a moment when we all have to work together to flatten the curve while getting vaccines into arms as quickly as possible. Ontario ਦੇ ਐਡਵਾਈਜ਼ਰੀ ਟੇਬਲ ਦੇ ਸਹਿਯੋਗੀ ਡਾਕਟਰ ਐਡਲਨ ਸਟੇਨ ਬਰਾਊਨ ਨੇ ਕੋਵਿਡ-19 ਦੇ ਸੰਭਾਵੀ ਪ੍ਰਭਾਵਾਂ ਬਾਰੇ ਮਾਡਲਿੰਗ ਅੰਕੜਿਆਂ ਬਾਰੇ ਵਿਚਾਰ ਚਰਚਾ ਕੀਤੀ ਹੈ। ਉਹਨਾਂ ਦੇ ਨਾਲ ਓਨਟਾਰੀਓ ਦੇ ਚੀਫ ਮੈਡੀਕਲ ਅਧਿਕਾਰੀ ਡਾਕਟਰ ਡੇਵਿਡ ਵਿਲੀਅਮ ਵੀ ਮੌਜੂਦ ਸਨ। ਓਨਟਾਰੀਓ ਦੇ ਵਿੱਚ ਕੋਰੋਨਾ ਵਾਇਰਸ ਦਾ ਪ੍ਰਕੋਪ ਲਗਾਤਾਰ ਵੱਧ ਰਿਹਾ ਹੈ ਤੇ ਇੱਕ ਦਿਨ ਵਿੱਚ 4800 ਤੋਂ ਜ਼ਿਆਦਾ ਕੇਸ ਰਿਕਾਰਡ ਕੀਤੇ ਗਏ ਨੇ। So every second week we share with you data that describes our progress against the pandemic. We present models that try to anticipate the likely course of the pandemic, and we try to paint a more complete picture of the pandemic's impact. Its destructive impact on our health system, the threat it presents to mental health, and the importance of schooling, even during the pandemic, for children and families. This week we will focus solely on our progress against the pandemic, and our progress is both frustrating and frightening. I believe we are all feeling something similar right now. Whether we're working in a hospital, a warehouse, or a restaurant, whether we're a student or a retiree, everywhere, from my hometown of London up to Ottawa, from Windsor through to Kenora, I know some of us are frustrated, some of us are frightened, and some of us are just fatigued, and many I know are all three. After more than a year of fighting this together, we are now entering the hardest stage. Cases have risen, hospitals have filled up, and across Ontario, it is very clear we are very much in the third wave. ਕੈਨੇਡਾ ਦੀ ਇੰਡੀਜੀਨੀਅਸ ਰਿਸੋਰਸਿਸ ਮਿਨਿਸਟਰ ਕੋਵਿਡ-19 ਸੰਬੰਧੀ ਸੰਘੀ ਸਰਕਾਰਾਂ ਦੇ ਯਤਨਾਂ ਬਾਰੇ ਵਿਚਾਰ ਚਰਚਾ ਕੀਤੀ ਗਈ। ਉਹਨਾਂ ਕਿਹਾ ਕਿ ਕੋਵਿਡ-19 ਦੌਰਾਨ ਪਿਛਲੇ ਬਰੇ ਲੋਕਲ ਰਿਸਪੌਂਸ ਲਈ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ ਸੀ, ਜਿਸ ਦਾ ਪਰਵਾਹ ਹੁੰਗਾਰਾ ਦੇਖਣ ਨੂੰ ਮਿਲਿਆ। ਉਹਨਾਂ ਕਿਹਾ ਕਿ ਜਨਵਰੀ ਵਿੱਚ ਦੂਜੀ ਲਹਿਰ ਦੌਰਾਨ ਕੋਵਿਡ-19 ਕੇਸਾਂ ਦੀ ਗਿਣਤੀ ਕਾਫੀ ਘਟ ਗਈ, ਜੋ ਮਾਰਚ ਦੌਰਾਨ ਫਿਰ ਵੱਧ ਗਈ ਅਤੇ ਚਿੰਤਾਜਨਕ ਹੋ ਗਈ। From the very onset of the COVID-19 pandemic, my first priority has been to work with Indigenous leadership to keep First Nations, Inuit, and Métis communities safe. Over the last year, we've provided considerable support for local response efforts, and it's been largely successful. The per capita rate among First Nations on reserve during the first wave was much lower than the broader Canadian population, and cases have been steadily declining from a scary peak in January during the second wave. As of April 15th in First Nations communities on reserve, we are aware of 643 active cases. This brings us to a total of 25,923 confirmed COVID-19 cases. There are therefore 24,978 recovered cases. Sadly and tragically, 302 deaths. Currently, no active cases in Nunavut, Quebec, and as of April 16th, the government of Nunavut is reporting 13 active cases of COVID-19. ਇਮੀਗ੍ਰੇਸ਼ਨ ਮੰਤਰੀ ਮਾਰਕੋ ਈ.ਐਲ. ਮੈਡੀਸੀਨੋ ਵੱਲੋਂ 90,000 ਐਸੈਂਸ਼ੀਅਲ ਵਰਕਰਸ ਤੇ ਕੌਮਾਂਤਰੀ ਗ੍ਰੈਜੂਏਟਸ ਨੂੰ ਪਰਮਾਨੈਂਟ ਕਰਨ ਦਾ ਰਾਹ ਪੱਧਰਾ ਕਰਤਾ ਗਿਆ ਹੈ। ਇਹ ਵਰਕਰਸ ਤੇ ਗ੍ਰੈਜੂਏਟਸ ਉਹ ਲੋਕ ਨੇ ਜਿਹੜੇ ਕੈਨੇਡਾ ਦੇ ਅਰਥਚਾਰੇ ਵਿੱਚ ਅਹਿਮ ਭੂਮਿਕਾ ਨਿਭਾ ਰਹੇ ਨੇ। ਇਹਨਾਂ ਸਪੈਸ਼ਲ ਜਨਤਕ ਨੀਤੀਆਂ ਨਾਲ ਟੈਂਪਰੇਰੀ ਵਰਕਰਸ ਅਤੇ ਇੰਟਰਨੈਸ਼ਨਲ ਗ੍ਰੈਜੂਏਟਸ ਜਿਹੜੇ ਪਹਿਲਾਂ ਤੋਂ ਹੀ ਕੈਨੇਡਾ ਵਿੱਚ ਨੇ ਨੂੰ ਪਰਮਾਨੈਂਟ ਸਟੇਟਸ ਮਿਲ ਜਾਏਗਾ। ਮੈਡੀਸੀਨੋ ਨੇ ਆਖਿਆ ਕਿ ਇਹ ਉਹ ਐਸੈਂਸ਼ੀਅਲ ਵਰਕਰਸ ਤੇ ਗ੍ਰੈਜੂਏਟਸ ਨੇ ਜਿਨ੍ਹਾਂ ਕੋਲ ਉਹ ਹੁਨਰ ਤੇ ਤਜਰਬਾ ਹੈ ਜਿਹੜਾ ਸਾਨੂੰ ਮਹਾਮਾਰੀ ਉੱਤੇ ਜਿੱਤ ਪਾਉਣ ਅਤੇ ਆਰਥਿਕ ਰਿਕਵਰੀ ਲਈ ਜ਼ਰੂਰੀ ਹੈ।
इस दौरान सारा ध्यान साडे हस्पतालों ते लॉन्ग टर्म केयर होम्स विच काम कर रहे टैंपरेरी वर्कर्स ते होर एसेंशियल स्टेटस विच सैक्टर्स विच काम करने वाले फ्रंटलाइन वर्कर्स के नाल इंटरनेशनल ग्रैजुएट्स नूं ते रहेगा। इसलिए योग होने वास्ते संबंधित वर्कर ते ग्रैजुएट कोल हैल्थ केयर प्रोफैशन जां होर एसेंशियल ऑक्यूपेशन विच काम करन दा 1 साल का तजर्बा होना लाजमी होएगा। कौमांतरी ग्रैजुएट लिए पिछले 4 सालों दौरान योग कैनेडियन पोस्ट सैकेंडरी प्रोग्राम मुकम्मल किया होना जरूरी होएगा। फिलहाल वर्ल्ड न्यूज़ विच इन्ना ही। देश दुनिया दी बाकी खबरां दी जानकारी लई तुसीं बने रहो साडे नाल चढ़िका टाइम टीवी ते। धन्नवाद।